PB7। सो अज लैके आए थोड़े लिए एक बहुत स्पैशल वीडियो मैसी फर्ग्यूसन 135 की। यह वीडियो इन्नी स्पैशल इस करके क्योंकि ये जो ट्रैक्टर अं कवर कर रहे हैं वो अपने आप बहुत ही लैजेंडरी ट्रैक्टर है एंड वर्ल्ड वाइड सब तो ज़्यादा पसंद किए जाने वाले मैसी फर्ग्यूसन के मॉडल विचों एक है मैसी फर्ग्यूसन 135। इनू इंग्लैंड वाला मैसी भी कहें इंडिया विच एंड बहुत ज़्यादा घट ट्रैक्टर आए थे बट बहुत वधिया ट्रैक्टर सी अपने आप। सो अज का वीडियो बहुत ज़्यादा डिटेल्ड होने वाला है। असी ये अगले सैक्शन के सारी डिटेलिंग थोनू राइट फ्रॉम द स्टार्टिंग असी की प्रोसेस फॉलो किए इस पोजिशन तक लैके आने ली यदि पुरानी कंडीशन कहो जी सी एंड इस आउटकम तक आने ली सानू जो जो भी प्रोसेस असी किए असी कोशिश करा कि सारे थोनू ये दिखाईए। आपां स्टार्ट करते हैं ट्रैक्टर की पहलां दी हालत तो जदों ट्रैक्टर साढ़े कोल आया सी तां इहदी हालत बहुत ज़्यादा खराब सी। मतलब ये नहीं असं कह सकते कि ट्रैक्टर टुटिया हुआ सी, ट्रैक्टर कितों भी डैमेज नहीं सी, टुटिया नहीं हुआ सी, बट इहदे ते पेंट की कंडीशन बहुत खराब सी। ट्रैक्टर काफ़ी सालों तो एको ही जगह पर खड़ा रहा तो बारिश होंदी रही, एक्सपोज रहा, उहदी वैदरिंग हुई हुई सी बहुत सारी। सो पेंट बिल्कुल भी नहीं बचा हुआ सी टिन वर्क ते ते असी उहनू उहदा आ तुहानू वीडियो 'च तुसीं देख सकदे इहदी पहलां दी कंडीशन। उस तो बाद जिहड़ा साडा फर्स्ट स्टैप सीगा इहदा पेंट रिमूवल। सो पेंट रिमूवल लई असी ग्रिट ब्लास्टिंग यूज़ की, असी ट्रैक्टर नूं सारे उहदे टिन वर्क ते बाकी सारियां चीज़ां रिमूव करके ट्रैक्टर नूं बेयर सिर्फ उहदी ड्राइव ट्रेन ते लिया के इंजन गेयरबॉक्स एंड ट्रांसमिशन ये सारियां चीज़ां ही रह गईयां सी। उस तो बाद असी इहनूं ब्लास्ट कीता। ग्रिट ब्लास्टिंग तो बाद हुंदा नैक्सट स्टैप हुंदा जी साडा प्राइमिंग। जदों असी ग्रिट ब्लास्टिंग कर दिंदे आ तां जिहड़ा बिल्कुल बेयर मैटल ते आ जांदा ट्रैक्टर ते उस तो बाद इहनूं इमीजिएट प्राइमिंग दी लोड़ हुंदी आ। सो प्राइमिंग शुड नॉट बी डिलेड, इमीजिएट प्राइमिंग होनी चाहिए बिकॉज अदरवाइज इदा एक्सपोज रहेगा तो रस्टिंग हो जाती है। सो सैकेंड स्टैप वॉज प्राइमिंग, तो हम प्राइमिंग देख सकते हैं कि प्राइमिंग चल रही है एंड प्राइमिंग तो बाद जी नैक्सट हों सा बेस पेंट एप्लीकेशन। बेस पेंट असी इस करके यूज़ करते हैं ताकि जो सा फाइनल कोट है उन्होंने कवर किया जा सके, ताकि अगर असी बेस पेंट नहीं यूज़ करते तो सा जो कवरिंग प्रॉपर नहीं होंगी तो कई बार थल्यों जरा प्राइमर जरा अपनी रिफ्लैक्शन देता रहा। सो उन्हें कवरिंग कोट कहें। सो बेस पेंट अप्लाई करने तो बाद साडा फाइनल हो गया, उस तो बाद फाइनल कोट लगता जी। इस पूरे प्रोसैस के असी कित भी किसी भी कास्टिंग ते कोई पुट्टी यूज़ नहीं की। सो वो तुसी सारा कुछ देख सकते हैं। सो हुण आ ट्रैक्टर का फाइनल आउटकम तुहानू दिखा रहे हैं जी। आप स्टार्ट करते हैं विद अ वॉक अराउंड, थोनों एक वॉक अराउंड देंगे, उस तो बाद असी थोनों सारिया चीज़ें डिस्कस करते हैं इन डिटेल, थोनों सब कुछ दसांगे थ्रू आउट की किया असी ये किदा किदा साडे कोले ट्रैक्टर पहुँचा। सो एक वॉक अराउंड तो बाद शुरू करते हैं। आप सो आप हुण लेट अस स्टार्ट अप विद कि साडे कोले ट्रैक्टर कित्थों आया जी। ये ट्रैक्टर साडे कोले आया जी राहो तो एंड ओनर रहिंदे ने इहदे कैनेडा। सो जदों उन्होंने साडे कोई एक दो चार वीडियोज़ ने यूट्यूब पर ट्रैक्टर रेस्टोरेशन दियाँ, सो वीडियो देख के उन्होंने सानू अप्रोच किया, मेरी फोन पर गल हुई उन्होंने नाल एंड देवर इंट्रस्टिड। वो कहें जी असी काफ़ी देर तो देख रहे थे कि कोई बंदा सानू मिले जिहड़ा साडी ट्रैक्टर जिदा का असी चाहते हैं वह जिहा रिस्टोर कर दे। सो उन्होंने साडे कोल ट्रैक्टर भेजन का मन बनाया एंड ओवर द फोन मैं उन्होंने आई चीज़ डिस्कस की थी कि अगर जी तुसीं एक बहुत ज़्यादा डिटेल्ड रेस्टोरेशन चाहते हैं तो थोनू बहुत सारा समान सानू प्रोवाइड करना पैगा बाहरों, क्योंकि इन्होंने ट्रैक्टर का इंडिया चो बहुत घट समान मिलता। एंड दूसरी चीज़ जी सी कि तुसी लो बजट नाल इह जिहा ट्रैक्टर नहीं रिस्टोर करा सकते। सो यह चीज़ मैं बहुत क्लीयर की सी उन्होंने, बिकॉज अगर साडा बजट लो आ तो यह आउटकम सानू बिल्कुल भी एक्सपैक्ट नहीं करना चाहिए। असी फोन पर ओनर के नाल यह चीज़ डिस्कस की थी कि अगर एक नट बोल्ट रेस्टोरेशन असी करनी है तो अगर असी ट्रैक्टर एक शो ट्रैक्टर वाग बना तो बहुत सारा समान जिहड़ा बाहरों लैके आना पेगा बिकॉज वो बाहर रेंदे सी। सो मैं उन्होंने रिक्वेस्ट की थी कि थोड़ा असं समान की लिस्ट दे देंगे, तुम समान बाहरों लैके आना पैना थोड़ू एंड सैकेंडली जो यदा बजट आ जोड़ा वो थोड़ा हायर साइड पर रहूगा, बिकॉज अगर आप लो बजट पर यह जी एक्सपैक्ट नहीं करनी चाहिए सूँ रेस्टोरेशन लो बजट पर, यह जो रिजल्ट बिल्कुल नहीं आ सकेंगे क्योंकि इन चीज़ों पर बहुत टाइम लग जाता एंड बहुत ज़्यादा मैन आवर्स सूँ जे ट्रैक्टर से लाने पैदा है, बड़ी मेहनत आँदी है इतने तक लेके आने ट्रैक्टर एंड अदरवाइज तो ट्रैक्टर तो लोग 15-20 हज़ार भी पेंट करते हैं बट वो जरा वो ट्रैक्टर्स जोड़े आ बिल्कुल भी रिमार्केबल रेस्टोरेशन उन्होंने आप नहीं कह सकते। सो आप स्टार्ट कर दें जी, हूँ थोड़ा मैं दसदा थोड़ी डिटेल्स दिना। आप रिम्स तो स्टार्ट कर लें, रिम्स ये जोड़े आ ये नट बोल्ट जोड़े बिल्कुल नवे पे ने
ਜਿਹੜੀ ਈਵਨ ਆ ਛੋਟੀ ਜਿਹੀ ਗ੍ਰੀਸ ਨਿਪਲ ਇੱਕ ਬਹੁਤ ਛੋਟੀ ਚੀਜ਼ ਹੈ ਬਟ ਅਸੀਂ ਇਹਨੂੰ ਵੀ ਹਾਈਲਾਈਟ ਕੀਤਾ, ਇਹਦੀਆਂ ਡਿਟੇਲਸ ਵੀ ਅਸੀਂ ਮਤਲਬ ਕੋਸ਼ਿਸ਼ ਕੀਤੀ ਕਿ ਇਹ ਵੀ ਕਿਤੇ ਮਿਸ ਆਊਟ ਨਾ ਅਸੀਂ ਕਰ ਜਾਈਏ, ਵੀ ਇਹ ਵੀ ਦਿਖਣੀ ਚਾਹੀਦੀ ਆ। ਐਂਡ ਇੱਧਰਲੀ ਸਾਈਡ 'ਤੇ ਆਈਏ ਤਾਂ ਆਪਾਂ ਫਰੰਟ ਐਕਸਲ ਦੇ ਜਿਹੜੇ ਬੋਲਟਸ ਨੇ ਇਹ ਗੈਲਵਨਾਈਜ਼ ਕਰਕੇ ਲਗਾਏ ਗਏ ਨੇ, ਆ ਤੁਸੀਂ ਦੇਖ ਸਕਦੇ ਐਡਜਸਟਮੈਂਟ, ਟਰੈਕ ਐਡਜਸਟਮੈਂਟ ਲਈ ਹੁੰਦੇ ਆ ਵੀ ਟਰੈਕ ਆਪਾਂ ਅੰਦਰ ਕਰਨਾ ਜਾਂ ਬਾਹਰ ਕਰਨਾ। ਇਹਦਾ ਜਿਹੜਾ ਟਾਇਰੋਡ ਦੇ ਐਂਡਸ ਨੇ ਇਹ ਬਾਹਰੋਂ ਆਏ ਨੇ, ਇੰਗਲੈਂਡ ਤੋਂ ਓਨਰਸ ਲੈ ਕੇ ਆਏ ਨੇ, ਪਰ ਅਸੀਂ ਇਹਨੂੰ ਬਹੁਤ ਬਰੀਕੀ ਨਾਲ ਪੇਂਟ ਕੀਤਾ ਤਾਂ ਕਿ ਇਹਦਾ ਜਿਹੜਾ ਰਬਰ ਬੂਟ ਆ ਇਹ ਜਿਹੜਾ ਵਿੱਚ ਪੇਂਟ ਨਾ ਹੋਵੇ ਇਸ ਚੀਜ਼ ਨੂੰ, ਬਿਕੋਜ਼ ਇਹੀ ਚੀਜ਼ਾਂ ਹੁੰਦੀਆਂ ਨੇ ਜੀ ਜੋ ਤੁਹਾਡੀ ਚੀਜ਼ ਨੂੰ ਇੱਕ ਸੋਹਣੇ ਆਊਟਕਮ 'ਚ ਜਿਹੜੀ ਕੰਟਰੀਬਿਊਟ ਕਰਦੀਆਂ ਨੇ। ਉਸ ਤੋਂ ਬਾਅਦ ਆਪਾਂ ਜਿਵੇਂ ਹੁਣ ਆਹ ਵਾਲਾ ਬੋਲਟ ਖੁੱਲ੍ਹਣਾ ਹੁੰਦਾ ਜੀ ਰੂਟੀਨ 'ਚ ਜਦੋਂ ਤੁਸੀਂ ਆਪਣੀ ਐਡਜਸਟਮੈਂਟ ਕਰਦੇ ਹਾਂ ਤਾਂ ਆਹ ਵੀ ਅਸੀਂ ਗੈਲਵਨਾਈਜ਼ ਲਾਇਆ ਹੋਇਆ। ਕਮਿੰਗ ਟੂ ਦਾ ਇੰਜਨ ਸਾਈਡ ਨਾਓ, ਜਦੋਂ ਅਸੀਂ ਇਹਦੇ ਜਿੰਨੇ ਵੀ ਸਟੈਂਪਿੰਗਸ ਅਤੇ ਜਿੰਨੀਆਂ ਵੀ ਮਾਰਕਿੰਗਸ ਨੇ ਜਿੰਨੇ ਆਹ ਲੱਗੇ ਹੋਏ ਨੇ ਇਹ ਅਸੀਂ ਸਾਰੇ ਰਿਟੇਨ ਕੀਤੇ ਨੇ, ਇਹਨਾਂ ਦੀ ਆਪਣੇ ਆਪ 'ਚ ਬਹੁਤ ਵੈਲਿਊ ਆ, ਬਟ ਕੋਈ ਵੀ ਰੈਸਟੋਰੇਸ਼ਨ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਧਿਆਨ ਨਹੀਂ ਦਿੰਦਾ, ਹਰ ਬੰਦਾ ਇਹਨਾਂ ਨੂੰ ਵਿੱਚ ਹੀ ਪੇਂਟ ਕਰ ਦਿੰਦਾ। ਸੋ ਅਸੀਂ ਆਹ ਜਿੰਨੀਆਂ ਵੀ ਸਟੈਂਪਿੰਗਸ ਬੈਜਿੰਗਸ ਨੇ ਇਹ ਸਾਰੀਆਂ ਇਹਨਾਂ ਦੀਆਂ ਬਚਾਈਆਂ ਨੇ, ਜਿੰਨੀਆਂ ਵੀ ਫਿਊਲ ਲਾਈਨਸ ਨੇ ਇਹਨਾਂ ਨੂੰ ਹਾਈਲਾਈਟ ਕਰਨ ਲਈ ਅਸੀਂ ਇਹ ਸਾਰੀਆਂ ਗੈਲਵਨਾਈਜ਼ ਕੀਤੀਆਂ ਨੇ। ਜਿਹੜੇ ਫਿਲਟਰ ਬੋਡੀਜ਼ ਨੇ ਦੋਵੇਂ ਫਿਲਟਰ ਬੋਡੀਜ਼ ਨਵੀਆਂ ਆਈਆਂ ਨੇ, ਬਾਹਰੋਂ ਆਈਆਂ ਨੇ ਐਗਰੀ ਲਾਈਨ ਤੋਂ, ਐਂਡ ਇਹਨਾਂ ਦੀਆਂ ਅਟੈਚਮੈਂਟਸ ਵੀ ਕੁਛ ਅਸੀਂ ਬਣਾਈਆਂ ਨੇ ਕਿਉਂਕਿ ਕੁਛ ਪਾਈਪਸ ਨਹੀਂ ਮਿਲ ਰਹੀਆਂ ਸੀ ਇਹਦੀਆਂ, ਬਹੁਤ ਜ਼ਿਆਦਾ ਪੁਰਾਣੀ ਵਾਲੀਆਂ ਖਰਾਬ ਸੀਗੀਆਂ, ਅਤੇ ਉਹ ਵੀ ਅਸੀਂ ਬਣਾ ਕੇ ਬਿਲਕੁਲ ਫੈਕਟਰੀ ਸਪੈਕਸ 'ਤੇ ਹੀ ਉਹਨਾਂ ਨੂੰ ਬਣਾਇਆ, ਮਤਲਬ ਕੋਈ ਜੁਗਾੜ ਨਹੀਂ ਕੀਤਾ ਸੀ ਪੂਰੇ ਟਰੈਕਟਰ 'ਚ ਕਿਤੇ ਵੀ। ਐਂਡ ਉਸ ਤੋਂ ਬਾਅਦ ਜਿੱਦਾਂ ਹੁਣ ਆਹ ਛੋਟੀ ਛੋਟੀ ਚੀਜ਼ਾਂ ਨੇ ਜੀ, ਆਹ ਆ ਗਈ ਆਪਣੀ ਐਂਡ ਦੇ ਕਲੈਂਪਸ ਹੋ ਗਏ, ਆਹ ਬੋਲਟਸ ਹੋ ਗਏ, ਆਹ ਪਿੰਨਸ ਹੋ ਗਈਆਂ ਨੇ, ਆਹ ਜਿਹੜੇ ਫੁੱਟਰੈਸ ਦੇ ਬੋਲਟਸ ਹੋ ਗਏ ਨੇ, ਇਹਨਾਂ ਚੀਜ਼ਾਂ ਨੂੰ ਕੋਈ ਧਿਆਨ ਨਹੀਂ ਦਿੰਦਾ। ਐਂਡ ਅਗਰ ਅਸੀਂ ਵੱਜਿਆ ਵਜਾਇਆ ਟਰੈਕਟਰ ਕਰਨਾ ਹੋਵੇ, ਜਿਵੇਂ ਅਸੀਂ ਵਿੱਚ ਹੀ ਇਹਨਾਂ ਚੀਜ਼ਾਂ ਨੂੰ ਪੇਂਟ ਕਰਨਾ ਹੋਵੇ ਤਾਂ ਫਿਰ ਤਾਂ ਅਸੀਂ ਸ਼ਾਇਦ 15 ਦਿਨ 'ਚ ਟਰੈਕਟਰ ਕਰਕੇ ਦੇ ਦਈਏ, ਬਿਕੋਜ਼ ਫਿਰ ਤਾਂ ਬਹੁਤ ਈਜ਼ੀ ਹੋ ਜਾਂਦਾ। ਆਹੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਟਾਈਮ ਕੰਜ਼ਿਊਮ ਕਰਦੀਆਂ ਨੇ, ਜਿਹਨਾਂ 'ਚ ਤੁਹਾਨੂੰ ਆਪਣਾ ਦਿਮਾਗ ਲਾਉਣਾ ਪੈਂਦਾ ਵੀ ਤੁਸੀਂ ਕਿਹੜੀ ਚੀਜ਼ ਨੂੰ ਹਾਈਲਾਈਟ ਕਰਨਾ, ਕਿਹਨੂੰ ਨਹੀਂ ਕਰਨਾ। ਸੋ ਅੱਗੇ ਚੱਲੀਏ ਆਪਾਂ ਤਾਂ ਪਿਛਲੇ ਰਿਮਸ 'ਤੇ ਆ ਜਾਈਏ। ਪਿਛਲੇ ਟਾਇਰਸ ਜਿਹੜੇ ਅਸੀਂ ਇਹਨੂੰ ਜਦੋਂ ਇਹ ਟਰੈਕਟਰਸ ਬਾਹਰੋਂ ਆਉਂਦੇ ਸੀ ਉਦੋਂ ਵੀ ਇਹਨਾਂ ਨੂੰ ਗੁਡਈਅਰ ਦੇ ਆਹੀ ਵਾਲੇ ਡਾਇਮੰਡ ਪ੍ਰਿੰਟ ਵਾਲੇ ਟਾਇਰਸ ਆਉਂਦੇ ਸੀ। ਸੋ ਅਸੀਂ ਇਹ ਡਾਇਮੰਡ ਪ੍ਰਿੰਟ ਵਾਲੇ ਜਿਹੜੇ ਟਾਇਰਸ ਨੇ ਇਹਨਾਂ ਨੂੰ ਪਾਏ ਨੇ ਗੁਡਈਅਰ ਦੇ 12-4-28 ਦੇ, ਬਿਕੋਜ਼ ਇਹਨੂੰ ਸਾਈਜ਼ ਇਹੀ ਆਉਂਦਾ ਹੁੰਦਾ ਸੀ। ਅਤੇ ਫਰੰਟ ਟਾਇਰਸ ਨੇ ਜਿਹੜੇ ਉਹ ਹੈਗੇ ਨੇ ਜੀ 616 ਪਲੇਨ ਰਿਬ MRF। ਹੁਣ ਮੈਂ ਇੱਕ ਚੀਜ਼ ਸਪੈਸੀਫਾਈ ਕਰਨੀ ਚਾਹੁੰਦਾ ਜੀ ਕਿ ਇਹਨਾਂ ਟਰੈਕਟਰਸ ਨੂੰ ਕਈ ਲੋਕ, ਬਹੁਤ ਲੋਕ ਕਰ ਰਹੇ ਨੇ ਕਿ ਵੱਡੇ ਟਾਇਰਸ ਪਾ ਰਹੇ ਨੇ, ਕੋਈ ਮੋਰੇ 750 ਪਾ ਰਿਹਾ, ਕੋਈ ਰੇਡੀਅਲਸ ਪਾ ਰਿਹਾ। ਸੋ ਇਹ ਟਰੈਕਟਰਸ ਜਿਹੜੇ ਆਪਣੇ ਆਪ ਦੇ ਵਿੱਚ ਬਹੁਤ ਲੈਜੈਂਡਰੀ ਟਰੈਕਟਰ ਸੀਗੇ, ਕਲਾਸਿਕ ਟਰੈਕਟਰ ਸੀਗੇ, ਇਹਨਾਂ ਦੀ ਬਿਊਟੀ ਨੂੰ ਬਿਲਕੁਲ ਵੀ ਖਰਾਬ ਨਹੀਂ ਕਰਨਾ ਚਾਹੀਦਾ। ਅਗਰ ਤੁਸੀਂ ਇਹਨਾਂ ਟਰੈਕਟਰਸ ਨੂੰ ਰਿਸਟੋਰ ਕਰਨਾ ਤਾਂ ਇਹਨਾਂ ਨੂੰ ਬਿਲਕੁਲ ਉਵੇਂ ਹੀ ਕਰਨਾ ਚਾਹੀਦਾ ਜਿੱਦਾਂ ਇਹ ਟਰੈਕਟਰਸ ਆਏ ਸੀ। ਹੁਣ ਬਹੁਤ ਲੋਕ ਮਟੈਲਿਕ ਪੇਂਟਸ ਕਰ ਰਹੇ ਨੇ ਜੀ ਟਰੈਕਟਰਸ ਨੂੰ, ਟਰੈਕਟਰਸ ਦੀਸ ਟਰੈਕਟਰਸ ਨੇਵਰ ਕੇਮ ਵਿਦ ਮਟੈਲਿਕ ਪੇਂਟਸ, ਫਿਰ ਤਾਂ ਇਹਨਾਂ ਦੀ ਕਲਾਸਿਕ ਜਿਹੜੀ ਬਿਊਟੀ ਚਲੀ ਗਈ, ਉਸ ਚੀਜ਼ ਨੂੰ ਕਦੇ ਵੀ ਪੁਸ਼ ਨਹੀਂ ਕਰਨਾ ਚਾਹੀਦਾ। ਦੂਸਰੀ ਚੀਜ਼ ਆ ਕਿ ਅੱਜ ਕੱਲ੍ਹ ਬਹੁਤ ਲੋਕ ਜਿੰਨੇ ਵੀ ਮੋਸਟਲੀ ਜਿੰਨੇ ਲੋਕ ਰਿਸਟੋਰ ਕਰ ਰਹੇ ਨੇ ਟਰੈਕਟਰਸ, ਉਹ ਸਾਰੇ ਢਲਾਈਆਂ 'ਤੇ ਪੁੱਟੀ ਲਾ ਰਹੇ ਨੇ। ਸੋ ਉਹ ਆਈ ਡੋਂਟ ਨੋ ਕਿਉਂ ਲਾ ਰਹੇ ਨੇ, ਉਹ ਦੈਟਸ ਅ ਵੈਰੀ ਰੋਂਗ ਪ੍ਰੈਕਟਿਸ। ਮੈਂ ਹਰ ਵੀਡੀਓ 'ਚ ਇਹ ਚੀਜ਼ 'ਤੇ ਐਮਫਸਾਈਜ਼ ਕਰਦਾ, ਢਲਾਈਆਂ 'ਤੇ ਕਿਤੇ ਵੀ ਪੁੱਟੀ ਨਹੀਂ ਲਾਉਣੀ ਚਾਹੀਦੀ। ਅਸੀਂ ਤਾਂ ਈਵਨ ਜਿਹੜਾ ਆਪਣਾ ਸ਼ੀਟ ਮੈਟਲ ਟਿਨ ਵਰਕ ਹੈ ਉਹਦੇ 'ਤੇ ਵੀ ਬਹੁਤ ਘੱਟ ਪੁੱਟੀ ਯੂਜ਼ ਕਰਦੇ ਹਾਂ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇੱਥੇ ਵੀ ਪੁੱਟੀ ਘੱਟ ਲਾਈਏ, ਕਿਉਂਕਿ ਜਿੰਨੀ ਜ਼ਿਆਦਾ ਅਸੀਂ ਪੁੱਟੀ ਯੂਜ਼ ਕਰਾਂਗੇ ਉਨਾ ਹੀ ਉਹਦਾ ਕਰੈਕ ਹੋਣ ਦੇ ਚਾਂਸਿਸ ਵੱਧ ਜਾਂਦੇ ਨੇ, ਔਰ ਉਨੀ ਹੀ ਉਹ ਕਰੈਕਿੰਗ ਉਹਦੇ 'ਚ ਡੈਫੀਨੇਟਲੀ ਆਊਗੀ ਓਵਰ ਦਾ ਪੀਰੀਅਡ ਆਫ ਟਾਈਮ। ਅੱਜ ਨਹੀਂ ਤਾਂ ਕੱਲ੍ਹ ਮੇ ਬੀ ਸਾਲ ਦੋ ਸਾਲ 'ਚ ਪੁੱਟੀ ਨੇ ਕਰੈਕ ਹੋਣਾ ਹੀ ਹੋਣਾ ਜੀ। ਅਤੇ ਆਪਾਂ ਹੁਣ ਆ ਜਾਈਏ ਟਰੈਕਟਰ ਦੀ ਰੇਅਰ ਐਂਡ 'ਤੇ। ਜਿੰਨੀਆਂ ਵੀ ਆ ਪਿੰਸ ਨੇ ਇਹਨਾਂ ਦੇ ਨਾਲ ਚੈੱਕ ਚੇਨਸ ਆਉਣੀਆਂ ਹੁੰਦੀਆਂ ਸੀ ਤਾਂ ਕਿ ਇਹ ਪਿੰਸ ਗੁਆਚਣ ਨਾ। ਸੋ ਆਹ ਵਾਲੀਆਂ ਚੈੱਕ ਚੇਨਸ ਵੀ ਅਸੀਂ ਲਾਈਆਂ ਨੇ ਇਹਦੇ ਨਾਲ, ਈਵਨ ਜਿਹੜੀਆਂ ਲਿੰਚ ਪਿੰਸ ਹੁੰਦੀਆਂ ਸੀ ਇਹਨਾਂ ਦੇ ਨਾਲ ਵੀ ਆਉਂਦੀਆਂ ਹੁੰਦੀਆਂ ਸੀ, ਇਹ ਆਹ ਵੀ ਨਾਲ ਲੱਗੀਆਂ ਨੇ ਦੇਖੋ। ਇਹ ਚੀਜ਼ਾਂ ਨੂੰ ਵੀ ਅਸੀਂ ਉਵੇਂ ਹੀ ਰਿਟੇਨ ਕੀਤਾ ਜੀ। ਨੰਬਰ ਪਲੇਟ ਇਹਦੀ ਬਾਹਰੋਂ ਆਈ ਹੈ ਜੀ, ਲਾਈਸੈਂਸ ਪਲੇਟ ਦੀ ਜਿਹੜੀ ਲਾਈਟ ਆ ਇਹ ਲੂਕਸ ਇੰਗਲੈਂਡ ਦੀ ਆ, ਇਹ ਓਨਰਸ ਬਾਹਰੋਂ ਲੈ ਕੇ ਆਏ ਨੇ। ਮੈਸੀ ਫਰਗਿਊਸਨ ਦਾ ਮਾਰਕਾ ਇਹ ਵੀ ਬਾਹਰੋਂ ਆਇਆ ਜੀ। ਸੋ ਓਨਰਸ ਦੇ ਬਹੁਤ ਜ਼ਿਆਦਾ ਐਫਰਟਸ ਨੇ ਜੀ ਇਸ ਰੈਸਟੋਰੇਸ਼ਨ ਨੂੰ ਕੰਪਲੀਟ ਕਰਨ ਤੱਕ। PTO ਗਾਰਡ ਇਹ ਵੀ ਬਾਹਰੋਂ ਆਇਆ ਜੀ। ਐਂਡ ਬਾਕੀ ਆਪਾਂ ਗੱਲ ਕਰੀਏ ਤਾਂ ਡਿਟੇਲਿੰਗ ਤੁਸੀਂ ਦੇਖ ਸਕਦੇ ਜੀ, ਅਸੀਂ ਆਹ ਚੈੱਕ ਚੇਨਸ ਜਿਹੜੇ ਆ ਸੰਗਲ ਇਹ ਵੀ ਗੈਲਵਨਾਈਜ਼ ਕਰਕੇ ਲਾਏ ਨੇ। ਆਹ ਜਿਹੜੇ ਲੀਵਰਸ ਨੇ ਲੈਵਲਿੰਗ ਬੋਕਸਿਸ ਦੇ, ਇਹਦੇ ਲੈਵਲਿੰਗ ਬੋਕਸਿਸ ਚੇਂਜ ਹੋਏ ਨੇ, ਬਟ ਅਸੀਂ ਇਹਨੂੰ ਫਿਰ ਉਹੀ ਓਰੀਜਨਲ ਸਟਾਈਲ 'ਚ ਹੀ ਰੱਖਿਆ, ਨਵੇਂ ਮਾਡਲ ਦੇ ਵੀ ਆਉਂਦੇ ਨੇ ਬਟ ਅਸੀਂ ਇਹਨੂੰ ਓਰੀਜਨੈਲਿਟੀ ਮੇਨਟੇਨ ਕਰਨ ਲਈ ਐਗਜੈਕਟਲੀ ਸੇਮ ਜੋ ਇਹ ਆਉਂਦਾ ਹੁੰਦਾ ਸੀ ਉਵੇਂ ਹੀ ਰੱਖਿਆ। ਇਹਨਾਂ ਟਰੈਕਟਰਸ ਦੇ ਵਿੱਚ ਟੂਲ ਬੋਕਸਿਸ ਇੱਥੇ ਆਉਂਦੇ ਹੁੰਦੇ ਸੀ ਮਡ ਗਾਰਡਸ ਦੇ ਵਿੱਚ। ਸੋ
ਉਹ ਵੀ ਅਸੀਂ ਉਵੇਂ ਰੱਖਿਆ। ਮਡ ਗਾਰਡਸ ਇਸ ਟਰੈਕਟਰ ਦੇ ਪੁਰਾਣੇ ਹੀ ਨੇ, ਦੋ ਇਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਬਹੁਤ ਗਲੇ ਹੋਏ ਸੀ, ਪਰ ਅਸੀਂ ਕਿਉਂਕਿ ਓਨਰਸ ਵਾਂਟਡ ਕਿ ਅਸੀਂ ਆਹੀ ਰੱਖਣੇ ਨੇ, ਸੋ ਅਸੀਂ ਉਹੀ ਮਡ ਗਾਰਡਸ ਜਿਹੜੇ ਰਿਟੇਨ ਕਰ ਲਏ ਨੇ। ਆਹ ਵਾਲੀਆਂ ਲਾਈਟਸ ਬਾਹਰੋਂ ਆਈਆਂ ਨੇ, ਪਰ ਆਹ ਜਿਹੜੀ ਲਾਈਟ ਹੈ ਜੀ ਪਲੋ ਲੈਂਪ ਦੀ, ਇਹ ਅਸੀਂ ਇੰਡੀਅਨ ਮਾਡਲਸ ਤੋਂ ਲਾਈ ਹੈ 241-45 ਨੂੰ ਨਵੇਂ ਵਾਲੇ ਨੂੰ। ਉਹਦਾ ਇੱਕ ਸਪੈਸੀਫਿਕ ਰੀਜ਼ਨ ਹੈ ਜੀ ਕਿ ਜਿਹੜੀਆਂ ਓਰੀਜਨਲ ਲਾਈਟਸ ਆਉਂਦੀਆਂ ਸੀ ਨਾਲ ਇਹਨਾਂ ਦੇ, ਉਹਨਾਂ ਦੇ ਫਰੇਮ ਬਹੁਤ ਉੱਚੇ ਹੁੰਦੇ ਸੀ ਔਰ ਉਹਨਾਂ ਦੇ ਨਾਲ ਮਡ ਗਾਰਡਸ ਕਰੈਕ ਹੋ ਜਾਂਦੇ ਸੀ। ਸੋ ਅਸੀਂ ਇੰਟੈਂਸ਼ਨਲੀ ਓਨਰਸ ਨਾਲ ਡਿਸਕਸ ਕਰਕੇ ਇਹ ਵਾਲੀਆਂ ਲਾਈਟਸ ਲਾਈਆਂ ਨੇ ਆਹ ਸਪੈਸ਼ਲੀ, ਤਾਂ ਕਿ ਜਿਹੜੇ ਮਡ ਗਾਰਡਸ 'ਚ ਦੁਬਾਰਾ ਕਰੈਕਸ ਡਿਵੈਲਪ ਨਾ ਹੋਣ। ਸੋ ਅਦਰਵਾਈਜ਼ ਅਸੀਂ, ਸਾਨੂੰ ਪਤਾ ਹੈ ਵੀ ਕਿਹੜੀ ਚੀਜ਼ ਕਿੱਥੇ ਲੱਗਣੀ ਹੁੰਦੀ, ਬਹੁਤ ਲੋਕ ਪਿੰਨ ਪੁਆਇੰਟ ਕਰਨਗੇ ਕਿ ਆਹ ਲਾਈਟ ਗਲਤ ਆ, ਪਰ ਉਹ ਅਸੀਂ ਆਪ ਹੀ ਲਗਾਈਏ ਜਾਣਗੇ। ਆਹ ਵਾਲੀਆਂ ਲਾਈਟਸ ਜਿਹੜੀਆਂ ਨੇ ਪਾਰਕਿੰਗ ਲਾਈਟਸ, ਇਹ ਬਾਹਰੋਂ ਆਈਆਂ ਨੇ ਜੀ ਇੰਗਲੈਂਡ ਤੋਂ। ਰਿਮਸ 'ਤੇ ਤੁਸੀਂ ਪੇਂਟ ਦੀ ਫਿਨਿਸ਼ ਚੈੱਕ ਕਰ ਸਕਦੇ ਹੋ। ਲਾਈਟ ਕਲਰਸ ਨੂੰ ਇਸ ਲੈਵਲ ਤੱਕ ਲੈ ਕੇ ਆਉਣਾ ਬਹੁਤ ਮੁਸ਼ਕਿਲ ਹੁੰਦਾ ਆਪਣੇ ਆਪ 'ਚ, ਕਿਉਂਕਿ ਜਿਹੜੇ ਡਾਰਕ ਕਲਰਸ ਹੁੰਦੇ ਉਹਨਾਂ 'ਚ ਤਾਂ ਰਿਫਲੈਕਸ਼ਨ ਬਹੁਤ ਆਉਂਦੀ ਹੁੰਦੀ, ਪਰ ਲਾਈਟ ਕਲਰਸ ਨੂੰ ਰਿਫਲੈਕਟ ਕਰਾਉਣ ਲਈ ਤੁਹਾਡੀ ਮਿਹਨਤ ਬਹੁਤ ਜ਼ਿਆਦਾ ਹੁੰਦੀ ਹੈ ਇਸ ਚੀਜ਼ 'ਤੇ, ਔਰ ਉਹ ਦਿਖ ਰਹੀ ਹੈ ਇਹਨਾਂ ਰਿਮਸ 'ਤੇ। ਅਗਰ ਅਸੀਂ ਸੀਟ ਦੀ ਗੱਲ ਕਰੀਏ ਇਸ ਟਰੈਕਟਰ ਦੀ, ਤਾਂ ਇਸ ਟਰੈਕਟਰ ਦੇ ਵਿੱਚ ਬਹੁਤ ਹੀ ਰੇਅਰ ਸੀਟ ਲੱਗੀ ਹੋਈ ਹੈ ਇੱਕ, ਇਹ ਡੀਲੈਕਸ ਮਾਡਲ ਦੀ ਸੀਟ ਸੀ, ਐਂਡ ਇੰਡੀਆ 'ਚ ਬਹੁਤ ਘੱਟ ਟਰੈਕਟਰਸ ਆਏ ਨੇ ਜਿਨ੍ਹਾਂ ਨੂੰ ਆਹ ਵਾਲੀਆਂ ਸੀਟਸ ਆਈਆਂ ਨੇ 135 'ਚ। ਨੋਰਮਲੀ ਦੋ ਤਰ੍ਹਾਂ ਦੀ ਸੀਟਸ ਹੁੰਦੀਆਂ ਸੀ, ਇੱਕ ਆਹ ਵਾਲੀ ਹੁੰਦੀ ਸੀ, ਇੱਕ ਪੈਨ ਟਾਈਪ ਸੀਟ ਹੁੰਦੀ ਸੀ। 90% ਟਰੈਕਟਰਸ ਨੂੰ ਜਿਹੜੀਆਂ ਪੈਨ ਟਾਈਪ ਸੀਟਸ ਆਈਆਂ ਸੀ, ਐਂਡ ਰੇਅਰਲੀ ਆਹ ਜਿਹੜੀਆਂ ਡੀਲੈਕਸ ਮਾਡਲ ਦੀਆਂ ਸੀਟਸ ਆਈਆਂ ਸੀ। ਸੋ ਇਸ ਟਰੈਕਟਰ 'ਚ ਡੀਲੈਕਸ ਮਾਡਲ ਦੀ ਸੀਟ ਲੱਗੀ ਹੋਈ ਆ। ਐਂਡ ਹੁਣ ਆਪਾਂ ਆ ਜਾਈਏ ਇਹਦੇ ਇੰਸਟਰੂਮੈਂਟ ਕਲੱਸਟਰ 'ਤੇ। ਇੰਸਟਰੂਮੈਂਟ ਕਲੱਸਟਰ 'ਚੋਂ ਬਹੁਤ ਸਾਰੀਆਂ ਚੀਜ਼ਾਂ ਬਾਹਰੋਂ ਆਈਆਂ ਹੋਈਆਂ ਨੇ, ਆਹ ਮੀਟਰਸ ਬਾਹਰੋਂ ਆਏ ਹੋਏ ਨੇ, ਕੁਝ ਮੀਟਰਸ ਜਿਹੜੇ ਅਸੀਂ ਜਿਹੜੇ ਇਹਨਾਂ ਇੱਥੇ ਕੰਪੈਟੇਬਲ ਨਹੀਂ ਹੋ ਰਹੇ ਸੀ ਇਹਨਾਂ ਇਹਦੇ ਸਿਸਟਮ ਦੇ ਨਾਲ, ਉਹ ਅਸੀਂ 2 ਮੀਟਰਸ ਚੇਂਜ ਕੀਤੇ ਨੇ, ਇੱਕ ਆ ਟੈਂਪਰੇਚਰ ਮੀਟਰ ਅਤੇ ਇੱਕ ਆਇਲ ਪ੍ਰੈਸ਼ਰ ਮੀਟਰ। ਉਹਦਾ ਵੀ ਇੱਕ ਰੀਜ਼ਨ ਸੀ ਕਿ ਜਿਹੜੀ ਆਇਲ ਪ੍ਰੈਸ਼ਰ ਮੀਟਰ ਦੀ ਪਾਈਪ ਸੀ ਜਿਹੜੀ ਫੈਕਟਰੀ ਤੋਂ ਇਸ ਟਰੈਕਟਰ ਨਾਲ ਲੱਗੀ ਸੀ, ਉਹ ਇੰਗਲੈਂਡ ਵਾਲੇ ਮੀਟਰ ਦੇ ਨਾਲ ਨਹੀਂ ਫਿੱਟ ਆ ਰਹੀ ਸੀ, ਇਸ ਕਰਕੇ ਸਾਨੂੰ ਇੰਡੀਅਨ ਸਪੈਕਸ ਦਾ ਹੀ ਮੀਟਰ ਲਾਉਣਾ ਪਿਆ। ਅਤੇ ਟੈਂਪਰੇਚਰ ਗੇਜ ਦਾ ਜਿਹੜਾ ਅਡੈਪਟਰ ਸੀ ਇਹਦਾ ਅੱਗੇ ਇਹਦੇ ਵਿੱਚ ਲੱਗਿਆ ਹੋਇਆ, ਉਹਦੇ ਨਾਲ ਜਿਹੜੀ ਗੇਜ ਬਾਹਰੋਂ ਆਈ ਸੀ ਉਹ ਨਹੀਂ ਮੈਚ ਕਰ ਰਹੀ ਸੀ, ਇਸ ਕਰਕੇ ਸਾਨੂੰ ਟੈਂਪਰੇਚਰ ਗੇਜ ਵੀ ਇੱਥੋਂ ਲਾਉਣੀ ਪਈ। ਅਤੇ ਆਹ ਮੋਨੋਗ੍ਰਾਮਸ ਬਾਹਰੋਂ ਆਏ ਨੇ, ਹੈੱਡਲਾਈਟਸ ਦੇ ਸਵਿਚਸ ਬਾਹਰੋਂ ਆਏ ਨੇ, ਆਹ ਵਾਲੀ ਜਿਹੜੀ ਆ ਇੰਸਟਰੂਮੈਂਟ ਪੈਨਲ ਦੀ ਜਿਹੜੀ ਲਾਈਟ ਹੈ ਇਹ ਬਾਹਰੋਂ ਆਈ ਹੋਈ ਆ, ਆ ਛੋਟੀਆਂ ਛੋਟੀਆਂ ਚੀਜ਼ਾਂ, 135 ਦਾ ਜਿਹੜਾ ਸੀਰੀਅਲ ਪਲੇਟ ਇਹ ਵੀ ਬਾਹਰੋਂ ਆਈ ਹੋਈ ਆ। ਹਾਲੇ ਅਸੀਂ ਇੱਥੇ ਇੱਕ ਰਬਰ ਲਾਉਣੀ ਹੈ ਜੀ, ਪੈਕਿੰਗ ਲੱਗਣੀ ਹੈ, ਕਿ ਉਹ ਹਲੇ ਅਸੀਂ ਲਾਉਣੀ ਭੁੱਲ ਗਏ ਐਕਚੁਲੀ ਵੀਡੀਓ ਤੋਂ ਪਹਿਲਾਂ। ਅਤੇ ਜਿਹੜਾ ਸਟੀਅਰਿੰਗ ਵੀਲ ਆ ਨਵਾਂ ਹੈ ਜੀ, ਸਟੀਅਰਿੰਗ ਦਾ ਨੱਟ ਵੀ ਨਵਾਂ ਆ ਬਿਲਕੁਲ। ਅਸੀਂ ਹਰ ਇੱਕ ਚੀਜ਼ ਨੂੰ ਧਿਆਨ 'ਚ ਰੱਖਿਆ ਕਿ ਕੋਈ ਚੀਜ਼ ਵੀ ਜਿਹੜੀ ਆ ਟਰੈਕਟਰ ਦੀ ਮਿਸ ਆਊਟ ਨਹੀਂ ਹੋਣੀ ਚਾਹੀਦੀ। ਜਿੱਦਾਂ ਟਰੈਕਟਰ ਆਇਆ ਸੀ ਡੇ 1 'ਤੇ, ਐਗਜੈਕਟਲੀ ਸੇਮ ਸਪੈਕਸ 'ਤੇ ਟਰੈਕਟਰ ਇਹ ਵਾਲਾ ਤਿਆਰ ਹੋਇਆ। 1-2-3 ਗੇਅਰ ਇਹਦੇ 'ਚ 1-2-3 ਵਾਲੀ ਜਿਹੜੀ ਗੇਅਰ ਨੋਬ ਬਾਹਰੋਂ ਆਈ ਹੈ ਜੀ, ਲੋ ਹਾਈ ਦੀ ਅਸੀਂ ਇੱਥੋਂ ਲੈ ਕੇ ਲਾਈ ਹੈ ਟੈਫੇ ਦੀ। ਅਤੇ ਅਗਰ ਆਪਾਂ ਲਿਫਟ ਦੀ ਗੱਲ ਕਰੀਏ ਇਸ ਟਰੈਕਟਰ ਦੀ, ਤਾਂ ਇਸ ਟਰੈਕਟਰ ਦਾ ਜਿਹੜਾ ਸਭ ਤੋਂ ਇੰਪੋਰਟੈਂਟ ਪਾਰਟ ਹੈ ਜੀ 135 ਦਾ, ਉਹ ਹੈਗਾ ਇਹਦੀ ਲਿਫਟ। ਇਹਦੀ ਲਿਫਟ ਜਿਹੜੀ ਹੈ ਜੀ ਪ੍ਰੈਸ਼ਰ ਕੰਟਰੋਲ ਵਾਲੀ ਲਿਫਟ ਆ, ਐਂਡ ਇਹਦੇ 'ਚ 4 ਕੰਟਰੋਲਸ ਹੁੰਦੇ ਸੀ, ਪੋਜੀਸ਼ਨ ਕੰਟਰੋਲ, ਡੈਪਥ ਕੰਟਰੋਲ, ਡਰਾਫਟ ਕੰਟਰੋਲ ਜਿਹਨੂੰ ਕਹਿ ਲੈਂਦੇ ਆਪਾਂ, ਐਂਡ ਪ੍ਰੈਸ਼ਰ ਕੰਟਰੋਲ ਅਤੇ ਰਿਸਪੋਂਸ ਕੰਟਰੋਲ। ਸੋ ਇਹ ਬਹੁਤ ਘੱਟ ਟਰੈਕਟਰਸ 'ਚ ਰਹਿ ਗਈਆਂ ਨੇ, ਕਿਉਂਕਿ ਆਪਣੇ ਲੋਕਾਂ ਨੂੰ ਇਹ ਚੀਜ਼ਾਂ ਸਮਝ ਨਹੀਂ ਸੀ ਲੱਗਦੀਆਂ, ਉਹਨਾਂ ਸਾਲਾਂ 'ਚ ਕੋਈ ਗਾਈਡ ਕਰਨ ਵਾਲਾ ਵੀ ਨਹੀਂ ਹੁੰਦਾ ਸੀ, ਅਤੇ ਲੋਕਾਂ ਨੇ ਲਿਫਟਾਂ ਲਾ ਕੇ ਸਿੱਟਤੀਆਂ ਸੀ। ਪਰ ਜੇ ਇਸ 135 'ਚ ਇਹ ਲਿਫਟ ਨਹੀਂ ਆ, ਉਹਨੂੰ ਅਸੀਂ 135 ਹੀ ਨਹੀਂ ਕੰਸਿਡਰ ਕਰਦੇ, ਕਿਉਂਕਿ ਇਸ ਲਿਫਟ ਦੇ ਨਾਲ ਹੀ ਇਹਦੀ ਬਿਊਟੀ ਸੀ, ਇਹ ਆਪਣੇ ਆਪ 'ਚ ਬਹੁਤ ਵਧੀਆ ਲਿਫਟ ਸੀ। ਇਹਦੇ 'ਚ ਆ ਥੱਲੇ ਰਿਸਪੋਂਸ ਕੰਟਰੋਲ ਲੱਗਿਆ ਹੋਇਆ ਜੀ, ਇਹਨੂੰ ਅਗਰ ਅਸੀਂ ਸਲੋਅ 'ਤੇ ਕਰ ਦਿੰਦੇ ਹਾਂ ਤਾਂ ਜਿੰਨਾ ਮਰਜ਼ੀ ਹੈਵੀ ਇਕਿਉਪਮੈਂਟ ਪਿੱਛੇ ਲਾਇਆ ਹੋਵੇ, ਬੇਸ਼ੱਕ ਆਪਾਂ ਜਦੋਂ ਅਸੀਂ ਲਿਫਟ ਨੂੰ ਥੱਲੇ ਕਰਨਾ ਤਾਂ ਇਹਨੇ ਆਪਣੇ ਹਿਸਾਬ ਨਾਲ ਸਲੋਲੀ ਹੀ ਲਿਫਟ ਨੇ ਜਿਹੜੇ ਇੰਪਲੀਮੈਂਟ ਨੇ ਥੱਲੇ ਆਉਣਾ, ਅਗਰ ਅਸੀਂ ਇਹਨੂੰ ਫਾਸਟ 'ਤੇ ਕਰ ਦਿੰਦੇ ਹਾਂ ਤਾਂ ਇੰਪਲੀਮੈਂਟ ਦੀ ਥੱਲੇ ਆਉਣ ਦੀ ਸਪੀਡ ਜਿਹੜੀ ਆ ਵੱਜੂਗੀ। ਇਸ ਟਰੈਕਟਰ 'ਚ ਡਿਫਰੈਂਸ਼ੀਅਲ ਲੌਕ ਵੀ ਨਾਲ ਆਇਆ ਸੀ, ਐਂਡ ਏਅਰ ਕਲੀਨਰ ਜਿਹੜਾ ਇਹਨੂੰ ਪ੍ਰੀ ਕਲੀਨਰ ਦਾ ਜਿਹੜਾ ਬੋਲ ਆ, ਇਹਦੇ 'ਚ ਕਲੈਕਸ਼ਨ ਟਾਈਪ ਨਹੀਂ ਆਉਂਦਾ ਹੁੰਦਾ ਸੀ, ਆਹੀ ਆਉਂਦਾ ਹੁੰਦਾ ਸੀ ਨਵੇਂ ਵਾਲਿਆਂ ਨੂੰ ਕਲੈਕਸ਼ਨ ਵਾਲੇ ਆ ਗਏ, ਜਿਹਨਾਂ 'ਚ ਇੱਥੇ ਸ਼ੀਸ਼ਾ ਲੱਗਿਆ ਹੁੰਦਾ ਜਿਹਦੇ 'ਚ ਡਸਟ ਪਹਿਲਾਂ ਇਕੱਠੀ ਹੋ ਜਾਂਦੀ ਆ। ਐਕਚੁਲੀ ਬੈਟਰ ਤਾਂ ਉਹੀ ਨੇ, ਕਿਉਂਕਿ ਕੁਛ ਹੱਦ ਤੱਕ ਡਸਟ ਉੱਪਰ ਰੁਕ ਜਾਂਦੀ, ਫਿਰ ਥੱਲੇ ਏਅਰ ਫਿਲਟਰ 'ਚ ਚਲ ਜਾਂਦੀ ਆ, ਬਟ ਕਿਉਂਕਿ ਇਹਦੀ ਅਸੀਂ ਉਹੀ ਵਾਲੀ ਰੈਟਰੋ ਲੁੱਕ ਰੱਖਣੀ ਸੀ, ਸੋ ਅਸੀਂ ਇਹਨੂੰ ਓਰੀਜਨਲ ਇਹਦੇ ਨਾਲ ਦਾ ਹੀ ਆ, ਅਸੀਂ ਨਹੀਂ ਲਾਇਆ ਟਰੈਕਟਰ ਦੇ ਨਾਲ ਹੀ ਆਇਆ ਸੀ, ਸੋ ਉਹੀ ਅਸੀਂ ਰਿਟੇਨ ਕੀਤਾ। ਐਂਡ ਨਾਓ ਕਮਿੰਗ ਟੂ ਦ ਟਿਨ ਵਰਕ, ਹੁਣ ਜੇ ਤੁਹਾਨੂੰ ਟਿਨ ਵਰਕ ਅਸੀਂ ਦਿਖਾਈਏ ਟਰੈਕਟਰ ਦਾ, ਤਾਂ ਇਸ ਟਰੈਕਟਰ ਦੇ ਵਿੱਚ ਕੋਈ ਵੀ ਪੈਨਲ ਰਿਪਲੇਸ ਨਹੀਂ ਹੋਇਆ, ਸਾਰੇ ਪੈਨਲਸ ਓਰੀਜਨਲ ਨੇ, ਕੋਈ ਵੀ ਬੋਨੇਟ ਕੋਈ ਚੀਜ਼ ਵੀ ਅਸੀਂ ਦੁਬਾਰਾ ਨਹੀਂ ਪਾਈ, ਸਾਰੀਆਂ ਚੀਜ਼ਾਂ ਨੂੰ ਅਸੀਂ ਰੀਪੇਂਟ ਕੀਤਾ ਰਿਪੇਅਰ ਕਰਕੇ, ਐਂਡ ਕੰਡੀਸ਼ਨ ਇਹਦੀ ਵਧੀਆ ਸੀ, ਕੰਡੀਸ਼ਨ ਇੰਨੀ ਖਰਾਬ ਨਹੀਂ ਸੀ। ਸੋ ਕਿਤੇ ਵੀ ਤੁਹਾਨੂੰ ਸਰਫੇਸ 'ਤੇ ਕੋਈ ਡਲਕਾ ਨਹੀਂ ਦਿਖਣਗੇ, ਸੁਪਰ ਸਮੂਥ ਸਰਫੇਸ ਨੇ ਤੁਸੀਂ, ਅਗਰ ਆਹ ਚੀਜ਼ਾਂ ਦੇਖੋਗੇ ਕਿਤੇ ਕੋਈ ਡਲਕ ਨਹੀਂ, ਕੋਈ ਕਚਰਾ ਨਹੀਂ, ਕੋਈ ਕੁਛ ਨਹੀਂ ਤੁਹਾਨੂੰ ਦਿਖੂਗਾ, ਬਹੁਤ ਜ਼ਿਆਦਾ ਸੁਪਰ ਨੀਟ ਮਿਲੂਗਾ ਸਾਰਾ ਕੁਝ। ਆਹ ਵਾਲੀ ਜਿਹੜੀ ਇਹਦੀ ਗ੍ਰਿਲ, ਸਿਰਫ ਆਹ ਪਾਰਟ ਇਹਦਾ ਰਿਪਲੇਸ ਹੋਇਆ, ਇਹ ਨਵਾਂ ਆਇਆ ਜੀ,
ਆ ਥੱਲੇ ਵਾਲੀ ਗ੍ਰਿਲ ਵੀ ਓਰੀਜਨਲ ਆ, ਹੈੱਡਲਾਈਟ ਦੇ ਕੋਲ ਕਾਊਲਸ ਵੀ ਓਰੀਜਨਲ ਨੇ, ਐਂਡ ਹੈੱਡਲਾਈਟਸ ਅਸੀਂ ਇੱਥੋਂ ਮਿੰਡਾ ਦੀਆਂ ਓਰੀਜਨਲ ਲੈ ਕੇ ਲਾਈਆਂ ਨੇ ਡੀਲਰਸ਼ਿਪ ਤੋਂ, ਮੈਸੀ ਫਰਗਿਊਸਨ ਨਵੇਂ ਵਾਲੇ ਆਉਂਦੇ ਜਿਹੜੇ ਅੱਜ ਕੱਲ੍ਹ ਆ ਰਹੇ ਉਹਨਾਂ ਦੀ। ਅਗਰ ਅਸੀਂ ਇੱਧਰ ਜਾਈਏ ਤਾਂ ਇੱਕ ਬੜੀ ਸਪੈਸ਼ਲ ਚੀਜ਼ ਮੈਂ ਤੁਹਾਨੂੰ ਦਿਖਾਉਣਾ, ਇਹਦਾ ਜਿਹੜਾ ਫਿਊਲ ਕੈਪ ਆ ਹਲੇ ਵੀ ਇੱਥੇ ਮੇਡ ਇਨ ਇੰਗਲੈਂਡ ਦੀ ਸਟੈਂਪਿੰਗ ਹੋਈ ਹੋਈ ਆ, ਠੀਕ ਹੈ ਜੀ। ਐਂਡ ਜਿਹੜਾ ਇਹਦਾ ਰੇਡੀਏਟਰ ਆ ਉਹ ਕੋਵੈਂਟਰੀ ਫੈਕਟਰੀ ਇੰਗਲੈਂਡ ਦਾ ਹੀ ਆ, ਨਾਲ ਦਾ ਹੀ ਰੇਡੀਏਟਰ ਆ ਇਸ ਟਰੈਕਟਰ ਨੂੰ। ਇਹ ਰੇਡੀਏਟਰ ਬਿਲਕੁਲ ਵਧੀਆ ਕੰਡੀਸ਼ਨ ਸੀ, ਇਸ ਕਰਕੇ ਅਸੀਂ ਸਿਰਫ ਔਰ ਸਿਰਫ ਉਹਦਾ ਕੈਪ ਚੇਂਜ ਕੀਤਾ। ਆ ਜਿਹੜੇ ਲੈਚਸ ਨੇ ਇਹ ਬਾਹਰੋਂ ਆਏ ਨੇ ਜੀ, ਇਹ ਇੱਥੇ ਮਿਲਦੇ ਨਹੀਂ ਇੰਨੀ ਵਧੀਆ ਕੁਆਲਿਟੀ ਦੇ, ਇਹਦੇ ਵਾਲੇ ਕਾਫੀ ਖਰਾਬ ਹਾਲਤ 'ਚ ਸੀਗੇ ਓਰੀਜਨਲ, ਸੋ ਲੈਚਸ ਬਾਹਰੋਂ ਆਏ ਨੇ। ਦੋ ਚੀਜ਼ਾਂ ਹੋਰ ਅਸੀਂ ਰਿਪਲੇਸ ਕੀਤੀਆਂ ਇਸ ਟਰੈਕਟਰ 'ਚ, ਇੱਕ ਤਾਂ ਹੈਗਾ ਇਹਦਾ ਸੈਲਫ ਸਟਾਰਟਰ ਐਂਡ ਦੂਸਰਾ ਹੈਗਾ ਆਲਟਰਨੇਟਰ। ਸੈਲਫ ਸਟਾਰਟਰ ਵੀ ਇਹਦਾ ਨਾਲ ਦਾ ਹੈਗਾ ਆ, ਇੱਥੇ ਪਿਆ ਆ ਸਾਡੇ ਕੋਲ, ਬਟ ਕਿਉਂਕਿ ਉਹ ਇੰਨੇ ਸਾਲਾਂ 'ਚ ਬਹੁਤ ਵਾਰੀ ਰਿਪੇਅਰ ਹੋਇਆ ਹੋਇਆ ਸੀ, ਸੋ ਉਹਦੇ ਜਿਹੜੇ ਆ ਨਟ ਬੋਲਟਸ ਹੁੰਦੇ ਜਿੱਦਾਂ ਆਹ ਚੀਜ਼ਾਂ ਨੇ, ਇਹ ਸਾਰੀਆਂ ਮਿਸਤਰੀਆਂ ਨੇ ਰਿਪੇਅਰ ਕਰਦੇ ਕਰਦੇ ਸਾਰੀਆਂ ਚੀਜ਼ਾਂ ਖਰਾਬ ਕਰਤੀਆਂ ਸੀ, ਸੋ ਉਹ ਚੀਜ਼ਾਂ ਜਿਹੜੀਆਂ ਅਸਥੈਟਿਕਲੀ ਸੋਹਣੀਆਂ ਨਹੀਂ ਲੱਗ ਰਹੀਆਂ ਸੀ, ਇਸ ਕਰਕੇ ਅਸੀਂ ਰਿਪਲੇਸ ਕੀਤਾ ਜੀ। ਐਂਡ ਆਹ ਬਹੁਤ ਹੀ ਹਾਈ ਕੁਆਲਿਟੀ ਦਾ ਬੈਜ ਆ ਜੀ, 135 ਦਾ, ਇਹ ਵੀ ਬਾਹਰੋਂ ਆਇਆ ਜੀ ਇੰਗਲੈਂਡ ਤੋਂ। ਸੋ ਆਲਮੋਸਟ 2-2.5 ਲੱਖ ਰੁਪਏ ਦਾ ਸਮਾਨ ਇਸ ਟਰੈਕਟਰ ਦਾ ਜਿਹੜਾ ਲੱਗਿਆ ਹੋਇਆ ਉੱਪਰ, ਉਹ ਬਾਹਰੋਂ ਆਇਆ ਹੋਇਆ ਜੀ। ਸੋ ਇਹ ਚੀਜ਼ਾਂ ਬਹੁਤ ਜ਼ਿਆਦਾ ਮੈਟਰ ਕਰਦੀਆਂ ਫਾਈਨਲ ਆਊਟਕਮ 'ਤੇ। ਜਿਵੇਂ ਹੁਣ ਆ ਸਲੈਂਸਰ ਲਾ ਲਈਏ ਜੀ ਆਪਾਂ, ਸਲੈਂਸਰ ਵੀ ਇਹਦਾ ਬਾਹਰੋਂ ਆਇਆ ਹੋਇਆ, ਵੈਸੇ ਤਾਂ ਇਹ ਇੰਡੀਆ 'ਚ ਹੀ ਬਣਦੇ ਨੇ ਜੀ, ਇੰਡੀਆ ਤੋਂ ਬਣ ਕੇ ਬਾਹਰ ਜਾਂਦੇ ਨੇ, ਬਾਹਰੋਂ ਫਿਰ ਇੱਥੇ ਆਉਂਦੇ ਨੇ। ਇੰਡੀਆ ਦੇ ਵਿੱਚ ਮੈਨੂਫੈਕਚਰਰਸ ਜਿਹੜੇ ਆ ਉਹ ਸੇਲ ਨਹੀਂ ਕਰ ਰਹੇ, ਸੋ ਇਹ ਪਹਿਲਾਂ ਬਾਹਰ ਜਾਂਦੇ ਨੇ ਜੀ, ਬਾਹਰੋਂ ਫਿਰ ਲੋਕ ਖਰੀਦ ਕੇ ਇੰਡੀਆ ਲੈ ਕੇ ਆਉਂਦੇ ਨੇ। ਬਹੁਤ ਮਹਿੰਗੇ ਪੈ ਜਾਂਦੇ, 30-40 ਹਜ਼ਾਰ ਦੇ ਸਲੈਂਸਰਸ ਪੈ ਜਾਂਦੇ ਨੇ ਜੀ ਆਉਂਦੇ ਆਉਂਦੇ ਤੱਕ। ਅਤੇ ਜਿਵੇਂ ਹੁਣ ਇਹਦੀ ਡਿਪਸਟਿਕ ਆ, ਅਸੀਂ ਇਹਨੂੰ ਕਰੋਮ ਕਰਾ ਕੇ ਲਾਇਆ, ਇਹਦੀ ਆਪਣੇ ਆਪ 'ਚ ਇੱਕ ਬਿਊਟੀ ਆ ਜੀ, ਡਿਪਸਟਿਕ ਕਰੋਮ ਕੀਤੀ ਹੋਈ ਦੀ। ਅਤੇ ਇੱਕ ਜਿਹੜਾ ਆਇਲ ਫਿਲਿੰਗ ਕੈਪ ਆ ਜਿਹੜਾ ਜਿੱਥੋਂ ਤੇਲ ਪੈਂਦਾ, ਇਹਨੂੰ ਵੀ ਕਰੋਮ ਲਾਇਆ ਸੀ ਕਰਕੇ। ਅਤੇ ਬਾਕੀ ਸਾਰੇ ਡੀਕੈਲਸ, ਜਿਹੜੀ ਚੀਜ਼ ਜਿੱਥੇ ਜਿਹੜੀ ਚੀਜ਼ ਦੀ ਪਲੇਸਮੈਂਟ ਹੋਣੀ ਚਾਹੀਦੀ ਸੀ, ਅਸੀਂ ਉੱਥੇ ਹੀ ਪਲੇਸ ਕੀਤਾ। ਐਂਡ ਫੈਕਟਰੀ ਸਪੈਕਸ 'ਤੇ ਅਸੀਂ ਜਿਹੜਾ ਇਸ ਟਰੈਕਟਰ ਨੂੰ ਰਿਸਟੋਰ ਕੀਤਾ। ਹੁਣ ਮੈਂ ਤੁਹਾਨੂੰ ਟਰੈਕਟਰ ਨੂੰ ਸਟਾਰਟ ਕਰਕੇ ਦਿਖਾਉਣਾ। ਇਹ ਰੋਟਰੀ ਪੰਪ ਵਾਲੇ ਟਰੈਕਟਰ ਸੀ, ਸੋ ਇਸ ਟਰੈਕਟਰ ਦੀ ਆਵਾਜ਼ ਬਹੁਤ ਜ਼ਿਆਦਾ ਪਿਆ ਰਹੀ ਆਪਣੇ ਆਪ 'ਚ। ਮੈਂ ਦਿਖਾਉਣਾ ਤੁਹਾਨੂੰ, ਇਹਦੇ ਜਿਹੜਾ ਰੋਟਰ ਦੀ ਆਪਣੀ ਆਵਾਜ਼ ਹੈ ਨਾ ਜੀ, ਇਹ ਆਪਣੇ ਆਪ 'ਚ ਇੱਕ ਇੰਜਨ ਵਾਂਗ ਆਵਾਜ਼ ਕਰਦੀ ਹੈ। ਐਂ ਲੱਗਦਾ ਕਿ 4 ਸਿਲੰਡਰ ਇੰਜਨ ਚੱਲ ਰਿਹਾ ਹੁੰਦਾ, ਜਦਕਿ ਇਹ 3 ਸਿਲੰਡਰ ਦਾ ਟਰੈਕਟਰ ਆ। ਸੋ ਬਹੁਤ ਸੋਹਣਾ ਸਾਊਂਡ ਨੋਟ ਆ ਜੀ ਇਹਦਾ, ਐਗਜ਼ੌਸਟ ਨੋਟ ਬਹੁਤ ਸੋਹਣਾ ਟਰੈਕਟਰ ਦਾ। ਸੋ ਦਿਸ ਇਜ਼ ਅ ਵੈਰੀ ਬਿਊਟੀਫੁਲ ਰੈਸਟੋਰੇਸ਼ਨ। ਥੋੜ੍ਹਾ ਜਿਹਾ ਤੁਹਾਨੂੰ ਟਰੈਕਟਰ ਨੂੰ ਚਲਾ ਕੇ ਵੀ ਦਿਖਾਉਂਦੇ ਹਾਂ। ਇਸ ਦੇ ਨਾਲ ਹੀ ਅਸੀਂ ਕੰਪਲੀਸ਼ਨ ਕਰਦੇ ਹਾਂ ਜੀ ਇਸ ਵੀਡੀਓ ਦੀ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਲੱਗਿਆ ਜੀ। ਅਗਰ ਵੀਡੀਓ ਚੰਗਾ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਐਂਡ ਅਗਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਹਾਲੇ ਤੱਕ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸਾਡੇ ਕਾਫੀ ਸਾਰੇ ਪ੍ਰੋਜੈਕਟਸ ਜਿਹੜੇ ਚੱਲ ਰਹੇ ਨੇ, ਇਹੋ ਜਿਹੇ ਹੋਰ ਕਾਫੀ ਸਾਰੇ ਚੀਜ਼ਾਂ ਤੁਹਾਨੂੰ ਸਾਡੇ ਚੈਨਲ 'ਤੇ ਦੇਖਣ ਨੂੰ ਮਿਲਣਗੀਆਂ, ਆਟੋਮੋਟਿਵ ਸੈਕਟਰ ਦੇ ਨਾਲ ਰਿਲੇਟਡ ਹੋਰ ਚੀਜ਼ਾਂ ਦੇਖਣ ਲਈ। ਅਤੇ ਸਾਡੇ ਵੀਡੀਓ ਇੰਜੋਏ ਕਰਨ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਥੈਂਕ ਯੂ ਸੋ ਮੱਚ ਫੋਰ ਵਾਚਿੰਗ ਦ ਵੀਡੀਓ, ਟੇਕ ਕੇਅਰ। ਬਾਈ ਜੀ, ਮੈਂ ਤੁਹਾਡੇ ਰਿਵਿਊਜ਼ ਲੈਣੇ ਚਾਹੂੰਗਾ ਜੀ, ਓਵਰਆਲ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਜੀ ਸਾਡੇ ਨਾਲ, ਅਤੇ ਤੁਹਾਡੇ ਐਕਸਪੈਕਟੇਸ਼ਨਸ ਜੋ ਤੁਸੀਂ ਸੋਚ ਕੇ ਆਏ ਸੀ ਉਹਦੇ ਬਾਰੇ, ਉੱਦਾਂ ਦਾ ਕੁਛ ਬਣਿਆ ਜਾਂ ਕਿੱਦਾਂ, ਕੀ ਕਹਿਣਾ ਚਾਹੋਗੇ ਜੀ? ਉਸ ਤੋਂ ਤਾਂ ਸਾਡੀ ਐਕਸਪੈਕਟੇਸ਼ਨ ਤੋਂ ਤਾਂ ਬਹੁਤ ਜ਼ਿਆਦਾ, ਲਾਈਕ ਆਮ ਰੀਅਲੀ ਹੈਪੀ। ਥੈਂਕ ਯੂ। ਬਟ ਜੋ ਅਸੀਂ ਸੋਚ ਕੇ ਆਏ ਸੀ ਉਹਦੇ ਤੋਂ ਵੱਧ ਹੀ ਆ, ਘੱਟ ਤਾਂ ਨਹੀਂ ਹੈਗਾ। ਠੀਕ ਹੈ ਜੀ। ਅਤੇ ਤੁਸੀਂ ਕੀ ਸੋਚ ਕੇ ਆਪਣਾ ਮਨ ਬਣਾਇਆ ਸੀ ਕਿ ਅਸੀਂ PB7 ਜਾਣਾ? ਅਸੀਂ ਨਾ ਵੈਸੇ ਤੁਹਾਡਾ ਯੂਟਿਊਬ 'ਤੇ ਦੇਖਿਆ ਸੀਗਾ ਆਪਣਾ ਆਉਂਦਾ ਜਿਹੜਾ ਤੁਸੀਂ ਪਾਉਂਦੇ ਹੋ ਪੇਜ ਆਪਣਾ ਯੂਟਿਊਬ ਪੇਜ 'ਤੇ ਜੀ, ਅਤੇ ਉਹਦੇ ਤੋਂ ਦੇਖ ਕੇ ਫਿਰ ਸਾਡਾ ਉੱਥੇ ਕੈਨੇਡਾ 'ਚ ਹੀ ਮਨ ਬਣ ਗਿਆ ਵੀ ਤੁਹਾਨੂੰ ਮੈਂ ਫੋਨ ਵੀ ਕੀਤਾ ਉਸ ਤੋਂ ਬਾਅਦ। ਹਾਂਜੀ। ਫਿਰ ਅਸੀਂ ਸੋਚਿਆ ਵੀ ਇੱਥੇ ਹੀ ਭੇਜਣਾ। ਠੀਕ ਹੈ ਜੀ। ਅੰਕਲ ਤੁਸੀਂ, ਤੁਹਾਨੂੰ ਕਿਵੇਂ ਲੱਗਿਆ ਜੀ? ਮੈਨੂੰ ਵੀ ਜੋ ਅਸੀਂ ਸੋਚਿਆ ਸੀ ਮੈਨੂੰ ਤਾਂ ਉਹਦੇ ਨਾਲ ਇੱਕ ਹੀ ਲੱਗਿਆ ਜੀ। ਠੀਕ ਹੈ ਜੀ। ਅਤੇ ਜਿੱਦਣ ਤੁਸੀਂ ਆਏ ਸੀ ਉਦਣ ਸਾਡਾ ਇੱਕ 1035 ਰੈਡੀ ਸੀਗਾ ਜੀ। ਹਾਂ, ਮੈਂ ਉਹਨੂੰ ਦੇਖ ਕੇ ਵੀ ਬੜਾ ਲੱਗਿਆ ਵੀ ਜ਼ਰੂਰ ਇੱਥੇ ਵਧੀਆ ਬਣ। ਠੀਕ ਹੈ ਜੀ। ਸੋ ਅੱਜ ਤੁਸੀਂ ਮਤਲਬ ਹੈਪੀਲੀ ਇਹਨੂੰ ਲੈ ਕੇ ਜਾ ਰਹੇ ਹੋ? ਯਾ ਸ਼ੋਰ। ਚਲੋ, ਥੈਂਕ ਯੂ ਸੋ ਮਚ ਅੰਕਲ।